मेरे बहुत ही प्यारे ते सत्कारयोग दोस्तों, साहित्य कताब मैं हाँ तुहाडा अपना दोस्त निरंजन बोहा। दोस्तों, जिवें कि तुसीं सारे जाणदे हो कि हर बुधवार असी दस्तावेज़ यूट्यूब चैनल ते पंजाबी साहित्य की किसी नवी छपी पुस्तक बारे चर्चा करते हैं, तो इस लड़ी तहत ही अज आप गल करांगे पंजाबी कहानी तो नावल वल परते साडे बहुत ही हरमन प्यारे गल्पकार गुरसेवक सिंह प्रीत दे नावल सुहा बारे। दोस्तों, ये नावल पूंजीवादी विकास के माया जाल च फसे हुए साडे पंजाब की हुणी नूं बयानदा है। विश्वीकरण दीआं हमायती ताकतां दे प्रचार साधन देश दे आम लोकां दे दिल दिमाग च इह गल पक्की तरह बिठा देना चाहुंदे ने कि पूंजीवादी विकास मॉडल ही देश मनुख ते समाज वल्लों कीते जाण वाली तरक्की दा इको इक राह है। इन्हां प्रचार साधना ने देश दे मध वर्ग नूं इक हद तक भरमा भी लिया है ते वो इस भरम नूं सच समझण लग पए ने कि इस मॉडल अधीन देश तरक्की दीआं नवीआं सिखरां छूह रहा है ते तेजी नाल दुनिया की वड्डी आर्थिक शक्ति वजों उभर रहा है। दोस्तों, ये नावल मनुख नूं मनुख तो मशीन बना देने वाले सिखले पड़ावां की निशानदेही करता है। ये नावल जिथे समाजिक आर्थिक ते राजनीतिक खेत्र विच आईआं बिजलई तब्दीलियां कारण तेजी नाल बदल रही मनुखी जीवन जाग दीआं बहुत सारियां परतां फोलदा है। उत्थे इस मॉडल दे किरत आधारित मनुखतावादी मॉडल नाल चल रहे टकराव दी वर्तमान स्थिति नूं भी भली भांत रूमान करदा है। नावल अनुसार देश दे मौजूदा पूंजीवादी सत्ता प्रबंध वल्लों कीते पदार्थक विकास दे प्रभाव नूं अज दे मनुख ने इस हद तक कबूलिया है कि वह अपने सभ्याचार अपने पूर्वजी संस्कार अपने स्वाभिमान ते अपने अंदरली मानवी संवेदना गवा के भी अपने तरक्की पसंद होण दा भरम पाली बैठा है। दोस्तों, नावल दी कहानी दा केंद्र बिंदु बनिया पिंड टिब्बी राम सिंह वाली। 7-8 दहाके पहलों तक मोह मुहब्बत समर्पण सादगी ते हमदर्दी वाले मानवी खासे नाल पूरी तरह जुड़िया होया सी। इत्थों दी रेतली जमीन भावें फसलां लई उपजाऊ नहीं सी पर अपनियां सीमित लोड़ां कारण इत्थों दे लोग सुखी ते संतुष्ट जीवन जिउंदे सन ते इत्थे पेंडू भाईचारे दी भावना भी पूरी तरह बरकरार सी। ये पिंड उस समय जात पात अमीर गरीब ते धर्म भाषा दे नां ते होण वाली वितकरेबाजी तों भी पूरी तरह मुक्त सी। इस पिंड दी सैकड़े एकड़ विच फैली जमीन ते जदों बहुकौमी कंपनियां दी नज़र पैंदी है तां सत्ता ते कारपोरेट घराने मिल के इस पिंड दा नां रामली रख के इस दी पेंडू नुहार दा शहरीकरण कर दिंदे ने। इत्थों दी जमीन ते कब्जा करन लई स्थानक लोकां अंदर आर्थिक ते समाजिक तरक्की दे नवें सुपने पैदा कीते जाण दी साजिश प्रति लोकां नूं आगाह करना ही इस नावल दा मंतवी उद्देश है। रेतली जमीन नूं महंगे भा खरीदण दा लालच दे के स्थानक लोकां नूं पहलां भोए मालक तों भोए हीन बनाया जांदा है ते फिर उन्हां दीआं सीमित जरूरतां नूं असीम बना के अपने ते ही निर्भर कर लिया जांदा है। नावल दे विश्लेषणी सिट्टे अनुसार पूंजीवादी तर्ज दी नवीं विकास प्रक्रिया ने मनुख तों उस दा मनुखी खासा खोह के
ਉਸ ਨੂੰ ਭਾਵ ਰਹਿਤ ਮਸ਼ੀਨ ਬਣਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਅਤੇ ਇਹ ਪੂੰਜੀਵਾਦ ਉਸ ਨੂੰ ਆਪਣੀਆਂ ਸੱਭਿਆਚਾਰਕ ਜੜ੍ਹਾਂ ਨਾਲੋਂ ਬਿਲਕੁਲ ਤੋੜ ਰਿਹਾ ਹੈ। ਕਿਸਾਨਾਂ ਤੋਂ ਖੋਹੀ ਜ਼ਮੀਨ 'ਚ ਜਦੋਂ ਫਸਲਾਂ ਦੀ ਥਾਂ 'ਤੇ ਅਨੇਕਾਂ ਫੈਕਟਰੀਆਂ, ਕਾਰਖਾਨੇ, ਸ਼ਾਪਿੰਗ ਮਾਲ ਤੇ ਵੱਡੇ ਵੱਡੇ ਗੋਦਾਮ ਉੱਗਣ ਲੱਗਦੇ ਨੇ ਤਾਂ ਬਾਹਰਲੇ ਰਾਜਾਂ ਤੋਂ ਵੱਡੀ ਗਿਣਤੀ 'ਚ ਆਏ ਮਜ਼ਦੂਰਾਂ ਕਾਰਨ ਵੇਖਦਿਆਂ ਹੀ ਵੇਖਦਿਆਂ ਛੋਟਾ ਜਿਹਾ ਪਿੰਡ ਰਾਮਲੀ ਬਹੁਭਾਸ਼ਾਈ ਨਗਰ 'ਚ ਬਦਲ ਜਾਂਦਾ ਹੈ। ਇੱਥੇ ਪੂੰਜੀਵਾਦੀ ਚੇਤਨਾ ਦਾ ਪਸਾਰ ਹੁੰਦਾ ਹੈ ਤਾਂ ਗੋਕਲਦਾਸ, ਜੱਗੀ ਗਾਲੜੀ, ਖੱਬੀ ਖਾਨ, ਪੰਡਿਤ ਹਜ਼ਾਰੀ ਪ੍ਰਸ਼ਾਦ, ਦੇਸੂ ਸੇਠ, ਨੰਬਰਦਾਰ ਕਿੱਕਰ ਸਿੰਘ ਤੇ ਪੁਲਿਸ ਟਾਊਟ ਕਾਰੂ ਤੇ ਫੌਜੀ ਵਰਗੇ ਲੋਕ ਹਰ ਜਾਇਜ਼ ਨਜਾਇਜ਼ ਢੰਗ ਨਾਲ ਅਮੀਰ ਬਣਨ ਦੀ ਦੌੜ 'ਚ ਪੈ ਜਾਂਦੇ ਨੇ। ਜੇ ਇਸ ਨਵੇਂ ਬਣੇ ਨਗਰ 'ਚ ਸੱਤਾ ਪੱਖ ਤੇ ਕਾਰਪੋਰੇਟ ਜਗਤ ਦੀਆਂ ਲੋਕ ਉਜਾੜੂ ਨੀਤੀਆਂ ਬਾਰੇ ਕੋਈ ਸਮਝ ਰੱਖਦਾ ਹੈ ਜਾਂ ਜਾਗਦੀ ਜ਼ਮੀਰ ਵਾਲਾ ਮਨੁੱਖ ਹੈ ਤਾਂ ਉਹ ਹੈ ਬੰਤ ਸਿੰਘ ਉਰਫ ਬਿੱਛੂ ਕਾਮਰੇਡ। ਉਹ ਟਿੱਬੀ ਰਾਮ ਸਿੰਘ ਦੀ ਕਾਇਆਕਲਪ ਹੋਣ ਦੀ ਸ਼ੁਰੂਆਤ ਹੋਣ ਸਮੇਂ ਹੀ ਇੱਥੋਂ ਦੇ ਮੂਲ ਵਸਨੀਕਾਂ ਨੂੰ ਬਹੁ ਕੌਮੀ ਕੰਪਨੀਆਂ ਦੀਆਂ ਲੋਕ ਉਜਾੜੂ ਨੀਤੀਆਂ, ਲੋਕ ਬਾਰੂ ਮਨਸੂਬਿਆਂ ਪ੍ਰਤੀ ਸੁਚੇਤ ਕਰਦਾ ਹੈ ਪਰ ਪੂੰਜੀਵਾਦੀ ਪ੍ਰਬੰਧ ਵੱਲੋਂ ਸਿਰਜੇ ਤਰੱਕੀ ਦੇ ਭਰਮ ਕਾਰਨ ਲੋਕ ਉਸ ਦੀ ਗੱਲ ਸੁਣ ਕੇ ਵੀ ਅਣਸੁਣਿਆ ਕਰ ਦਿੰਦੇ ਨੇ। ਜ਼ਮੀਨ ਜਾਇਦਾਦ ਵੇਚ ਕੇ ਇੱਕਦਮ ਅਮੀਰ ਬਣੇ ਲੋਕਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਉਸ ਵੇਲੇ ਹੁੰਦਾ ਹੈ ਜਦੋਂ ਉਹਨਾਂ ਦੀ ਨੌਜਵਾਨ ਪੀੜ੍ਹੀ ਕਿਰਤ ਸੱਭਿਆਚਾਰ ਨਾਲੋਂ ਟੁੱਟ ਕੇ ਨਸ਼ਿਆਂ ਅਤੇ ਪਦਾਰਥਕ ਸੁੱਖ ਸੁਵਿਧਾਵਾਂ 'ਚ ਗਲਤਾਨ ਹੋ ਜਾਂਦੀ ਹੈ। ਆਪਣੀ ਜਾਇਦਾਦ ਨੂੰ ਬਰਬਾਦ ਹੁੰਦਿਆਂ ਵੇਖ ਕੇ ਨੇਬੇ ਮੁੰਜੀ ਵਰਗੇ ਲੋਕ ਆਤਮ ਹੱਤਿਆ ਕਰਨ ਲੱਗਦੇ ਨੇ ਤੇ ਨੱਥੂ ਮਰਾਸੀ ਵਰਗੇ ਅਨੇਕਾਂ ਲੋਕ ਕਾਰਖਾਨਿਆਂ ਵੱਲੋਂ ਤੇ ਫੈਕਟਰੀਆਂ ਵੱਲੋਂ ਫੈਲਾਏ ਪ੍ਰਦੂਸ਼ਣ ਕਾਰਨ ਕੈਂਸਰ ਤੇ ਚਮੜੀ ਦੇ ਰੋਗਾਂ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਹੋਰ ਬਹੁਤ ਸਾਰੀਆਂ ਪੂੰਜੀਵਾਦੀ ਅਲਾਮਤਾਂ ਪਿੰਡ 'ਚ ਸਿਰ ਚੁੱਕਣ ਲੱਗਦੀਆਂ ਨੇ। 200 ਸੱਤਾ ਦੀ ਦਲਾਲੀ ਰਾਹੀਂ ਅਮੀਰ ਬਣਿਆ ਗੋਕਲਦਾਸ ਰਾਮਲੀ 'ਚ ਅਜਿਹੀ ਪੋਸ਼ ਕਲੋਨੀ ਉਸਾਰਨਾ ਚਾਹੁੰਦਾ ਹੈ ਜਿਸ 'ਚ ਸਾਰੀਆਂ ਪਦਾਰਥਕ ਸੁੱਖ ਸੁਵਿਧਾਵਾਂ ਹਾਸਲ ਹੋਣ। ਉਹ ਪਿੰਡ ਦੇ ਹੋਰ ਲੋਕਾਂ ਤੋਂ ਤਾਂ ਉਹਨਾਂ ਦੀ ਜ਼ਮੀਨ ਜਾਇਦਾਦ ਆਸਾਨੀ ਨਾਲ ਖਰੀਦ ਲੈਂਦਾ ਹੈ ਪਰ ਆਪਣੀਆਂ ਸੱਭਿਆਚਾਰਕ ਜੜ੍ਹਾਂ ਨਾਲ ਮੋਹ ਰੱਖਣ ਵਾਲਾ ਬਿੱਛੂ ਕਾਮਰੇਡ ਕਿਸੇ ਵੀ ਕੀਮਤ 'ਤੇ ਉਸ ਨੂੰ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ ਹੁੰਦਾ ਤਾਂ ਕਰੋੜਾਂ ਰੁਪਏ ਦੀ ਕਲੋਨੀ ਦਾ ਪ੍ਰੋਜੈਕਟ ਅਧੂਰੇ ਲਟਕ ਜਾਣ 'ਤੇ ਗੋਕਲਦਾਸ ਆਪਣੀ ਸੱਤਾ ਵਿੱਚ ਭਾਈਵਾਲੀ ਦੇ ਦਮ 'ਤੇ ਬਿੱਛੂ ਕਾਮਰੇਡ ਨੂੰ ਅਨੇਕਾਂ ਢੰਗ ਤਰੀਕਿਆਂ ਨਾਲ ਪਰੇਸ਼ਾਨ ਕਰਦਾ ਹੈ। ਉਸ 'ਤੇ ਝੂਠੇ ਕੇਸ ਦਰਜ ਕਰਵਾ ਕੇ ਉਸ ਨੂੰ ਜੇਲ੍ਹ ਵੀ ਭਿਜਵਾ ਦਿੰਦਾ ਹੈ। ਜਿਹੜੀ ਲੜਾਈ ਪਿੰਡ ਦੇ ਲੋਕਾਂ ਦੀ ਸੀ ਸਮਾਜਿਕ ਚੇਤਨਾ ਦੀ ਘਾਟ ਕਾਰਨ ਉਹ ਇਕੱਲੇ ਬਿੱਛੂ ਕਾਮਰੇਡ ਨੂੰ ਲੜਨੀ ਪੈਂਦੀ ਹੈ। ਰਿਸ਼ਤਿਆਂ 'ਤੇ ਵਿਸ਼ਵਾਸ ਕਰਦਿਆਂ ਜਦੋਂ ਉਹ ਆਪਣੇ ਭਾਣਜੇ ਨੂੰ ਜ਼ਮੀਨ ਜਾਇਦਾਦ ਵੇਚਣ ਦਾ ਮੁਖਤਿਆਰਨਾਮਾ ਦੇ ਬੈਠਦਾ ਹੈ ਤਾਂ ਹਾਲਾਤ ਉਸ ਦੀ ਇੱਛਾ ਤੋਂ ਬਿਲਕੁਲ ਉਲਟ ਕਰਵਟ ਲੈ ਜਾਂਦੇ ਨੇ ਤੇ ਉਹਦੀ ਜ਼ਮੀਨ ਦਿੱਲੀ ਦੀ ਕੰਪਨੀ ਕੋਲ ਵਿਕਣ ਤੋਂ ਬਾਅਦ ਫਿਰ ਗੋਕਲਦਾਸ ਦੇ ਹੱਥਾਂ 'ਚ ਹੀ ਪਹੁੰਚ ਜਾਂਦੀ ਹੈ। ਭਾਵੇਂ ਉਹ ਪ੍ਰਤੀਕੂਲ ਸਥਿਤੀਆਂ ਅੱਗੇ ਹਾਰਿਆ ਹੋਇਆ ਵਿਖਾਈ ਦਿੰਦਾ ਹੈ ਪਰ ਇਸ ਹਾਰ ਨੂੰ ਉਸ ਦੀ ਮਾਨਸਿਕ ਸਵੀਕ੍ਰਿਤੀ ਹਾਸਲ ਨਹੀਂ ਹੈ ਤੇ ਇਸ ਤਰ੍ਹਾਂ ਉਹ ਸੰਘਰਸ਼ ਅਜੇ ਜਾਰੀ ਰਹਿਣ ਦੀ ਦ੍ਰਿੜਤਾ ਦਾ ਸਿੰਬਲ ਬਣ ਜਾਂਦਾ ਹੈ। ਮੈਨੂੰ ਇਹ ਸਿੰਬਲ ਹੁਣ ਕਾਰਪੋਰੇਟ ਜਗਤ ਕੋਲੋਂ ਆਪਣੀਆਂ ਜ਼ਮੀਨਾਂ ਬਚਾਉਣ ਲਈ ਸੜਕਾਂ 'ਤੇ ਬੈਠੇ, ਰੇਲ ਲਾਈਨਾਂ 'ਤੇ ਬੈਠੇ ਕਿਸਾਨਾਂ ਦੀ
ਅਗਵਾਈ ਕਰਦਾ ਜਾਪਦਾ ਹੈ। ਆਪਣੇ ਉਧਾੜੇ ਤੋਂ ਬਾਅਦ ਰਾਮਲੀ ਦੇ ਸਥਾਨਕ ਲੋਕਾਂ ਵੱਲੋਂ ਫਿਰ ਤੋਂ ਟਿੱਬੀ ਰਾਮ ਸਿੰਘ ਵਾਲੀ ਆਬਾਦ ਕਰਨਾ ਸੰਬੋਲਿਕ ਰੂਪ ਵਿੱਚ ਲੋਕ ਪੱਖੀ ਸੰਦੇਸ਼ ਨੂੰ ਅੱਗੇ ਤੋਰਦਾ ਹੈ ਕਿ ਪੂੰਜੀਵਾਦ ਦੇ ਬਹਿਕਾਵੇ ਵਿੱਚ ਆਏ ਲੋਕ ਦੇਰ ਸਵੇਰ ਆਪਣੀਆਂ ਸੱਭਿਆਚਾਰਕ ਜੜ੍ਹਾਂ ਨਾਲ ਫਿਰ ਤੋਂ ਜ਼ਰੂਰ ਜੁੜਨਗੇ। ਦੋਸਤੋ, ਨਾਵਲ ਵਿੱਚ ਦਰਪੇਸ਼ ਘਟਨਾਵਾਂ ਦੀ ਤਰਤੀਬ ਅਤੇ ਸੰਪਾਦਨ ਬਹੁਤ ਸੁਚੱਜਾ ਹੈ। ਰਵਾਇਤੀ ਨਾਵਲਾਂ ਵਾਂਗ ਇਸ ਨਾਵਲ ਦੀ ਕਹਾਣੀ ਕੁਝ ਖਾਸ ਪਾਤਰਾਂ ਦੇ ਜੀਵਨ ਦੇ ਆਲੇ ਦੁਆਲੇ ਨਹੀਂ ਬੁਣੀ ਗਈ, ਸਗੋਂ ਇਸ ਵਿੱਚ ਸਮਾਜ ਦੇ ਉਹ ਸਮੂਹ ਲੋਕ ਸ਼ਾਮਲ ਨੇ ਜੋ ਕਾਰਪੋਰੇਟ ਜਗਤ ਅਤੇ ਸੱਤਾ ਪੱਖ ਵੱਲੋਂ ਨਪੀੜੇ ਜਾਣ ਕਾਰਨ ਇਸ ਵਿਰੁੱਧ ਜੰਗ ਲੜ ਰਹੇ ਨੇ। ਸਮੁੱਚਾ ਸਾਡਾ ਜਿਹੜਾ ਕਿਸਾਨ ਅੱਜ ਜਿਹੜਾ ਸੜਕਾਂ 'ਤੇ ਬੈਠਾ ਹੈ, ਉਹ ਵੀ ਇਸ ਨਾਵਲ ਦਾ ਤੁਸੀਂ ਪਾਤਰ ਸਮਝ ਸਕਦੇ ਹੋ। ਨਾਵਲ ਦੇ ਪਾਤਰਾਂ ਦੀ ਬੋਲੀ ਅਤੇ ਸ਼ੈਲੀ ਪੰਜਾਬ ਦੇ ਮਲਵਈ ਖੇਤਰ ਨੂੰ ਅਤੇ ਉਸ ਦੀ ਆਂਚਲਿਕਤਾ ਨੂੰ ਚੰਗੀ ਤਰ੍ਹਾਂ ਰੂਮਾਨ ਕਰਦੀ ਹੈ। ਉਸ ਦੀ ਭਾਸ਼ਾ ਚੁਸਤ ਵੀ ਹੈ ਅਤੇ ਵਿਅੰਗ ਚੋਭ ਵਾਲੀ ਵੀ ਹੈ। ਕੁੱਲ ਮਿਲਾ ਕੇ ਇਹ ਨਾਵਲ ਸਮੇਂ ਦੀ ਗਤੀ ਨੂੰ ਬਹੁਤ ਠੀਕ ਢੰਗ ਨਾਲ ਮਾਪਦਾ ਹੈ। ਪੰਜਾਬ ਦੇ ਉਪਜਾਊ ਜ਼ਮੀਨ ਨੂੰ ਹਥਿਆਉਣ ਲਈ ਕਾਰਪੋਰੇਟ ਜਗਤ ਦੀਆਂ ਲੁਕਵੀਆਂ ਚਾਲਾਂ ਦੀ ਜਟਿਲਤਾ ਨੂੰ ਸਮਝਣ ਲਈ ਸਾਨੂੰ ਇਸ ਨਾਵਲ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਮੈਂ ਇਸ ਨਾਵਲ ਦਾ ਭਰਵਾਂ ਸਵਾਗਤ ਕਰਦਾ। ਧੰਨਵਾਦ।